खबरों का सिलसिला इतना ही लेते हैं छोटी सी ब्रेक, ब्रेक के बाद देखना ना भूलिए प्रोग्राम कॉमन सेंस विद रिहा जाट। जमी हुई है ये चिकनाई, ग्रीसी है देखो कढ़ाई, भांडे और पतीली मांगे, खूब घिसाई। अब सफाई होगी आसानी से, बिना रगड़े बिना झंझट, मैक्स लिक्विड 3 गुना ज्यादा सफाई। जी नाजन, मैं थोड़ी आपकी होज रिहा जाट। नाजन थानू पता है आज फिर मैं बाजार से निकली है स्यापा पान सारिया नु, ते आज दा सवाल मैं एक मुख्तलिफ लेके आई हां कि ऐसी केड़ी चीज वा जड़ी कच्ची होए ते मिठी हुंदी है, पक जाए ते कड़वी हो जांदी है। आओ जानने हां लोगों के दा जवाब, लोकी की जवाब देंदे आ इहदा। जी ते नाजन मेरे नाल कोई शायर मौजूद ने, इन्ना कुछ जानने हो सवाल दा जवाब। अस्सलाम वालेकुम भाई साहब, ये भाई देंगे आप क्यों नहीं देंगे? नहीं, मेरा दिमाग नहीं काम करता। दिमाग काम नहीं करता होते मैंने पता है, तुसे कोशिश तो करो। मैं की पूछना है? गलती तो कह रहे हैं मेरे 8 बच्चे थे तो सारे गलती ना हो गया। अगली बार में होरा को इतना ना जवाब आंदा है कि नहीं मेरे, तुसी जवाब दोगे? सारे ने कहता असी जवाब नहीं देना, तुसी दोगे जवाब? जवाब जान के आनी आ। मेरे एक होर शायरी मौजूद है जिहड़ी जुत्तियां वाली दुकान ते खज्जल होण आया, इन्ना कुछ जानने आ कुछ सवाल दे जवाब। अस्सलाम वालेकुम जी। वालेकुम सलाम, की हाल है तुहाडा? बाजी ठीक है, तुसी मैनूं दवाई लैके देनी? मरण तो पहले रूप जरूर आंदा, मैं देख रहा। अच्छा वैसे चलो चंगा आ, तुसी पहले ही देख लिया कोई रूप। अच्छा मैं तुहाडे को एक सवाल करना चाहनी हां, जवाब दोगे? दे देंगे, भावे उधार ले लो दे देंगे, जवाब ही देंगे। नहीं पाकिस्तान साडा मुल्क है, दुनिया च सब कमां च पाकिस्तान सब तो अगे वे। ये वाहिद मुल्क है दुनिया शादी करा के खुश फिरदी है, ये वाहिद मुल्क है लोग शादी करा के परेशान फिर रहे। उन्होंने टेंशन लगी है बेल किया। शादी होती ना जो पहले इंसान की, वो पहले 7 महीने 6 महीने बहुत खुश रहता है, ठीक 2 साल बाद पुछोगे ना जिन्हें वह यार दोस्त मेहंदी से नचड़ आए होंगे ना, एक भी उन्होंने पहचान नहीं आता। पत्ती घ्यो चीनी बेल आटा ए जिंदगी रह जाती, बस शादी खत्म। बेगम तो कौड़ी हो जाती है। बदमाश खानदान शादी हो गई, पता लगे मैं बलीमन फेरे ते बेगम ने मुछा रख के मेरे सामने कलेक्शन कुमारी किधर जाना है। इसके अलावा भी कोई जवाब हो सकता है? वैसे ऐ नहीं है, कोई सोचो समझो फिर जवाब दो। हाँ सोच लेंगे, थोड़ी देर कोमा च चला जावा मैं। कोमा च तो जो, लेकिन डिग्गी और डुब्बी हो ना,
ਮੈਂ 112 ਨੂੰ ਕੋਨੀ ਕਾਲ ਕਰਨੀ ਬਾਜੀ ਮੈਂ ਡਿੱਗ ਵੀ ਗਿਆ ਤੁਹਾਨੂੰ ਮੇਰੇ ਕੋਲ ਮੋਬਾਈਲ ਮਿਲਣਾ ਨਹੀਂ ਹੈ ਮੈਂ ਘਰ ਚਾਰਜਿੰਗ ਤੇ ਲਾ ਕੇ ਆਇਆ ਤੁਹਾਨੂੰ ਸ਼ਾਇਦ ਜੇਬ ਚੋਂ ਕੱਢ ਲਓ ਮੁਸ਼ਕਲ ਹੈ ਮੇਰੇ ਨਾਲ ਵੀ ਲਾਸਟ ਤੁਹਾਨੂੰ ਠੀਕੇ ਮਿਲਣੇ ਨੇ ਬਸ ਮਰੇ ਅੱਜ ਕੱਲ ਤੈਨੂੰ ਪਤਾ ਹੈ ਨਾ ਅਗਰ ਤੇ ਚੋਰੀ ਦਾ ਮੋਬਾਈਲ ਫੜਿਆ ਗਿਆ ਤੇ ਫਿਰ ਪੁਲਿਸ ਫੜ ਕੇ ਲੈ ਜਾਂਦੀ ਮੈਂ ਕਿਉਂ ਤੇਰਾ ਫੋਨ ਚੋਰੀ ਕਰਨਾ ਅਸੀਂ ਪਾਕਿਸਤਾਨ ਚ ਰਹਿੰਦੇ ਆ ਸਾਡੇ ਤੋਂ ਅੱਛਾ ਝੂਠ ਹੀ ਕੋਈ ਬੋਲਣਾ ਪੁਲਿਸ ਨੇ ਫੜਨਾ ਕਿੱਥੇ ਨਹੀਂ ਪਾਕਿਸਤਾਨੀ ਬੜੀ ਸਫਾਈ ਨਾਲ ਝੂਠ ਬੋਲਦੇ ਨੇ ਮਗਰ ਅੱਛੇ ਲੋਕ ਵੀ ਨੇ ਮਤਲਬ ਆਪਕਾ ਸਵਾਲ ਅੱਛਾ ਹੈ ਮੈਂ ਸੋਚਤਾ ਹੂੰ ਫਿਰ ਇਸ ਬਾਰੇ ਮੈਂ ਉਹ ਦੁਬਾਰਾ ਕਰੇ ਇੱਕ ਦਫਾ ਫਿਰ ਮੈਂ ਭੁੱਲ ਗਿਆ ਹੂੰ ਬਤਾਓ ਕਾ ਹੈ ਕਾ ਚਲੋ ਠੀਕ ਹੈ ਲੈ ਦੋ ਨਾ ਅੱਧਾ ਕਿਲੋ ਮੈਂ ਕੋਸ਼ਿਸ਼ ਕਰਾਂਗਾ ਅਗਲੇ ਪ੍ਰੋਗਰਾਮ 'ਚ ਜਵਾਬ ਲੱਭ ਕੇ ਲਿਆਵਾਂ ਚਲੋ ਸਹੀ ਆ ਆਪਣੇ ਵਾਸਤੇ ਵੀ ਅੱਧਾ ਕਿਲੋ ਲਿੱਲੀ ਮੇਰੇ ਵਾਸਤੇ ਵੀ ਲਿੱਲੀ ਜਿੰਨਾ ਤੂੰ ਮੇਰਾ ਸਿਰ ਖਾ ਲਿਆ ਨਾ ਮੈਨੂੰ ਲੱਗਦਾ ਮੈਂ ਵੀ ਸਵਾਲ ਚੱਟ ਨਾ ਭੁੱਲ ਜਾਣਾ ਅੱਛਾ ਠੀਕ ਹੈ ਬਾਜੀ ਇੱਕ ਸਵਾਲ ਮੈਂ ਵੀ ਕਰਾਂ ਤੁਹਾਡੇ ਕੋਲ ਨਹੀਂ ਮੇਰੇ ਕੋ ਨਾ ਕਰਿਓ ਮੈਨੂੰ ਜਵਾਬ ਨਹੀਂ ਆਂਦਾ ਤੁਸੀਂ ਮੇਰੇ ਮਹਿਮਾਨ ਹੋ ਪਹਿਲੀ ਦਫਾ ਸਾਡੇ ਕੋਲ ਆਇਓ ਅੱਛਾ ਪੀ ਕੇ ਜਾਣਾ ਤੁਸੀਂ ਮੇਰੇ ਮੈਂ ਚਾਹ ਨਹੀਂ ਪੀਂਦੀ ਬਾਜੀ ਅਲੀ ਤੇ ਮੈਂ ਆਪ ਵੀ ਨਹੀਂ ਪੀਂਦੀ ਆ ਖਾਲੀ ਮੈਂ ਆਪ ਮੰਗਾਣੀ ਅਲੀ ਆਪਣੀ ਵੀ ਮੰਗਾਣੀ ਉਹਦੇ 'ਚ ਤੁਹਾਨੂੰ ਅੱਧੀ ਦੇਣੀ ਹੈ ਨਹੀਂ ਮੈਂ ਪਹਿਲੇ ਨਹੀਂ ਪੀਂਦੀ ਤੁਸੀਂ ਸਾਰੀ ਮੰਗਾਓ ਤੇ ਸਾਰੀ ਆਪ ਹੀ ਪੀਓ ਉਹਦੀ ਚਿਹਰੇ ਦਾ ਨੂਰ ਹੀ ਦੱਸ ਰਿਹਾ ਤੁਸੀਂ ਚਾਹ ਨਹੀਂ ਪੀਂਦੇ ਕੀ ਗੱਲ ਆ ਲਾ ਬਿਲਕੁਲ ਠੀਕ ਅੱਛੀ ਗੱਲ ਵੀ ਨਹੀਂ ਚਾਹੀਏ ਤੁਸੀਂ ਕਿਹਦੇ ਪੇਸ਼ ਪੇ ਆ ਗਏ ਅੱਲਾ ਨਹੀਂ ਨਹੀਂ ਉੱਚੇ ਹੋਰ ਸੁਣਾਏ ਮੈਂ ਠੀਕ ਤੁਸੀਂ ਸੁਣਾਓ ਅੱਲਾ ਦਾ ਸ਼ੁਕਰ ਹੈ ਅੱਜ ਸਵਾਲ ਦਾ ਜਵਾਬ ਦੇਣਾ ਕਿ ਨਹੀਂ ਮੇਰਾ ਸਵਾਲ ਇੱਕ ਹੋਰ ਆ ਗਿਆ ਮੇਰੇ ਜ਼ਿਹਨ 'ਚ ਆ ਗਿਆ ਕਿਹੜਾ ਇਹ ਸਵਾਲ ਮੈਂ ਵੀ ਕਰ ਸਕਦਾ ਤੁਹਾਨੂੰ ਨਹੀਂ ਤੁਹਾਡੀ ਕੈਦ ਨਹੀਂ ਹੋਈ ਤੁਹਾਨੂੰ ਨਹੀਂ ਲਕੀਰਾਂ ਲਾ ਦੁਪੱਟਾ ਲਿਆ ਨਾ ਕੈਦੀਆਂ ਨੇ ਮੈਂ ਕਿਹਾ ਸ਼ਾਇਦ ਕੈਦ ਹੋਈ ਤੁਹਾਨੂੰ ਹੋ ਸਕਦਾ ਆ ਮੈਂ ਕਿਧਰੇ ਕੈਦੀ ਨੂੰ ਮਿਲਣ ਜਾਣਾ ਹੋਇਆ ਮੈਂ ਤਾਂ ਦੁਪੱਟਾ ਲਿਆ ਅੱਲਾ ਖੈਰ ਕਰੇਗਾ ਜੇ ਇਹੋ ਜੀਆਂ ਸ਼ਾਵਾਂ ਕੈਦੀਆਂ ਨੂੰ ਮਿਲਣ ਗਈਆਂ ਨਾ ਤੇ ਮੈਨੂੰ ਲੱਗਦਾ ਸ਼ਾਦੀ ਦੀਆਂ ਸਿਹਰਾ ਬੰਦੀਆਂ ਜੇਲ੍ਹਾਂ 'ਚ ਹੀ ਹੋਣਗੀਆਂ ਨਹੀਂ ਅੱਜ ਜੀ ਤਾਂ ਮਿਲਣ ਗਈਆਂ ਨੇ ਫਿਰ ਉਹਨਾਂ ਨੇ ਨਾ ਆਖਣਾ ਸਾਨੂੰ ਅੱਜ ਸਜ਼ਾ ਹੈ ਮੌਤ ਦੇ ਦੋ ਇਨਸ਼ਾਅੱਲਾ ਬਾਜੀ ਜਿਸ ਤਰ੍ਹਾਂ ਦਾ ਤੁਹਾਡਾ اخلاق ਹੈ ਨਾ ਤੁਸੀਂ ਮੈਨੂੰ ਵੀ ਫਾਂਸੀ ਦਵਾਓਗੇ ਬਿਲਕੁਲ ਨਹੀਂ ਲੱਗ ਰਿਹਾ ਠੀਕ ਹੈ ਬੱਚੀ ਹੋਰ ਇਹ ਦੱਸ ਦੋ ਬਸ ਸਵਾਲ ਦਾ ਜਵਾਬ ਦੇਣਾ ਹੈ ਕਿ ਨਹੀਂ ਨਹੀਂ ਉਹ ਮੈਂ ਦੇ ਦੇਤਾ ਹੂੰ ਜੇ ਦੁਬਾਰਾ ਸਵਾਲ ਕਰੇ ਮੈਂ ਭੁੱਲ ਗਿਆ ਹੂੰ ਸਵਾਲ ਇਹ ਸੀ ਐਸੀ ਕਿਹੜੀ ਚੀਜ਼ ਆ ਜਿਹੜੀ ਕੱਚੀ ਹੋਏ ਤੇ ਮਿੱਠੀ ਹੁੰਦੀ ਹੈ ਤੇ ਪੱਕ ਜਾਏ ਤੇ ਕੜਵੀ ਹੋ ਜਾਂਦੀ ਹੈ ਉਹ ਫਿਰ ਚੀਨੀ ਹੈ ਜੀ ਪੱਕ ਜਾਏ ਤੇ ਕੜਵੀ ਕਿਵੇਂ ਹੁੰਦੀ ਹੈ ਤੁਸੀਂ ਕਿਸੇ ਜ਼ਹਿਰ 'ਚ ਪਾਓ ਵੇਖਣਾ ਕੈਸੀ ਕੋੜੀ ਹੁੰਦੀ ਉਹਨੇ ਇੱਕ ਘੁੱਟ ਲੈਣਾ ਇੰਜ ਆਪਣੀ ਉਂਗਲੀ ਨਾਲ ਲਾ ਲਾ ਕੇ ਨਾ ਚੀਨੀ ਜ਼ਹਿਰ 'ਚ ਪਾ ਕੇ ਖਾ ਲੈ ਹਾਂਜੀ ਬਾਜੀ ਤੁਹਾਡੇ ਹੱਥ ਤੇ ਮੇਰਾ ਛੋਟਾ ਮਾਖੀ ਪੈਂਦਾ ਨਾ ਟੋਟਲ ਨਹੀਂ ਭਾਈ ਤੁਸੀਂ ਤੁਹਾਨੂੰ ਜ਼ਰੂਰਤ ਹੈ ਤੁਸੀਂ ਆਪਣੀ ਜ਼ਨਾਨੀ ਤੋਂ ਤੰਗ ਪਾਕਿਸਤਾਨ ਤੋਂ ਤੰਗ ਹਰ ਚੀਜ਼ ਤੋਂ ਤੰਗ ਤੁਹਾਨੂੰ ਜ਼ਹਿਰ ਖਾ ਲੈ ਮੈਂ ਅੱਗੋਂ ਸਵਾਲ ਦਾ ਜਵਾਬ ਜਾਣ ਲੱਗਾ ਠੀਕ ਹੈ ਬਾਜੀ ਮੈਂ ਤੁਹਾਨੂੰ ਪੈਸੇ ਦੇਣਾ ਮੈਨੂੰ ਲੱਗਾ ਉਸ ਨੂੰ ਅਸਲੀ ਲਿਆ ਦੋਗੇ ਮੈਂ ਦੋ ਨਾਲ ਤੇ ਬਚ ਗਿਆ ਨਹੀਂ ਮੈਂ ਨਕਲੀ ਲੈ ਕੇ ਨਹੀਂ ਪੈਸੇ ਨਿਕਲਦੀ ਮੈਨੂੰ ਨਾ ਫੜਨ ਫੜਨ ਦਾ ਬਾਲਾ ਖਤਰਾ ਹੁੰਦਾ ਹੈ ਆਫਿਸ ਆ ਜਾਂਦੇ ਆ ਸਾਰੇ ਜੀ ਦੇ ਨਾਜ਼ਰੀਨ ਮੇਰੇ ਨਾਲ ਇੱਕ ਸ਼ਾਇਰ ਮੌਜੂਦ ਹੈ ਇੰਨਾ ਗੁਜ਼ਾਰਨੇ ਉਸ ਸਵਾਲ ਦਾ ਜਵਾਬ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਕੀ ਹਾਲ ਹੈ ਤੁਹਾਡਾ ਸ਼ੁਕਰ ਅਲਹਮਦੁਲਿਲਾ ਅੱਲਾ ਦਾ ਸ਼ੁਕਰ ਹੈ ਕੀ ਨਾਮ ਹੈ ਤੁਹਾਡਾ ਯਾਸਰ ਸਈਦ ਅੱਛਾ ਤੇ ਮੇਰਾ ਅੱਜ ਦਾ ਸਵਾਲ ਆ ਐਸੀ ਕਿਹੜੀ ਚੀਜ਼ ਆ ਕਿ ਜਿਹੜੀ ਕੱਚੀ ਹੋਏ ਤੇ ਮਿੱਠੀ ਹੁੰਦੀ ਹੈ ਪੱਕ ਜਾਏ ਤੇ ਕੜਵੀ ਹੋ ਜਾਂਦੀ ਹੈ ਉਹ ਪਹਿਲੇ ਬਤਾ ਦਿਆ ਉਸ ਨੇ ਇਹ ਤੇ ਜਵਾਬ ਨਹੀਂ ਆ ਅੱਛਾ ਅੱਛਾ ਜੋ ਕੱਚੀ ਹੋ ਤੋ ਮਿੱਠੀ ਹੁੰਦੀ ਆ ਪੱਕ ਜਾਏ ਤੇ ਕੜਵੀ ਹੋ ਜਾਂਦੀ ਹੈ ਮਿੱਠੀ ਹੁੰਦੀ ਤੁਹਾਡਾ ਸੋਚੋ ਸਮਝੋ ਫਿਰ ਜਵਾਬ ਦਿਓ ਨਹੀਂ ਨਹੀਂ ਸੋਚ ਕੇ ਨਹੀਂ ਨਹੀਂ ਇਮਲੀ ਤਾਂ ਖੱਟੀ ਹੁੰਦੀ ਆ ਪੱਕੇ ਕੰਮ ਕੜਵੀ ਹੁੰਦੀ ਆ ਪਹਿਲੇ ਕੱਚੀ ਹੋ ਤੋ ਮਿੱਠੀ ਹੁੰਦੀ ਆ ਪੱਕੇ ਦੇ ਤੋ ਕੜਵੀ ਹੋ ਜਾਂਦੀ ਆ ਇਹ ਨਹੀਂ ਤਾਂ ਸੋਚਣ ਵਾਲੀ ਗੱਲ ਨਹੀਂ ਜਿੰਨਾ ਤੁਸੀਂ ਸੋਚੀ ਜਾ ਰਹੇ ਹੋ ਚਲੋ ਫਿਰ ਤੁਸੀਂ ਜਵਾਬ ਦੇ ਦਿਓ ਜਵਾਬ ਦੇ ਕੇ ਜਾਵਾਂਗੇ ਤੁਹਾਨੂੰ ਜਵਾਬ ਆ ਸਾਡੇ ਵੱਲੋਂ ਜਵਾਬ ਹੈ ਤੁਹਾਡੇ ਵੱਲੋਂ ਜਵਾਬ ਹੈ ਤੁਹਾਡੇ ਵੱਲੋਂ ਵੀ ਜਵਾਬ ਹੈ ਜੀ ਸਾਡੀ ਸਾਰੀ ਟੀਮ ਵੱਲੋਂ ਹੀ ਜਵਾਬ ਸਾਡੇ ਸਾਰਿਆਂ ਵੱਲੋਂ ਜਵਾਬ ਆ ਪੱਕਾ ਪੱਕਾ जवाब दोगे ट्राई करांगा मैं कोशिश करांगा फुल आज दा सवाल है ऐसी केरी चीज आ जेडी कच्ची होए ते मिठी हुंदी है पक जाए ते कड़वी हो जांदी आ कच्ची होए ते मिठी और पक जाए ते कड़वी आप ही सोचो दूसरे ने अंजन की कर ये हो तो मीठी पक जाए तो कड़वी सोच के दांत से नहीं तेरी इज्जत सोचो समझो फिर जवाब दे कच्ची हो तो मीठी और पक जाए तो कड़वी आड़ू तो नहीं फ्रूट आई थी तो मुझे वो देना ਆੜੂ ਜਿਹੜਾ ਹੁੰਦਾ ਆ ਉਹ ਪੱਕ ਜੇ ਤੇ ਕੜਵਾ ਜਾਂਦਾ ਆ ਬਸ ਖੁਸ਼ ਹੋ ਜਾਂਦਾ ਖੁਸ਼ ਹੋ ਜਾਂਦਾ ਚੱਲ ਐ ਨਹੀਂ ਆ ਜਵਾਬ ਕੋਈ ਹੋਰ ਆ ਇਮਲੀ ਦੇ ਨਹੀਂ ਇਮਲੀ ਵੀ ਨਹੀਂ ਆ ਕਿਉਂਕਿ ਇਮਲੀ ਲੇਡੀਜ਼ ਖਾਣੀ ਹੈ ਬੋਤਾ ਹਾਂਜੀ
ਅਜੇ ਤੁਹਾਨੂੰ ਬੜਾ ਪਤਾ ਹੈ ਕੁੜੀਆਂ ਇਮਲੀ ਖਾਂਦੀਆਂ ਮੁੰਡਿਆਂ ਨੂੰ ਕੀ ਮੂੰਹ ਖੋਰ ਆਇਆ ਮੁੰਡੇ ਨਹੀਂ ਇਮਲੀ ਖਾਂਦੇ ਸਾਨੂੰ ਨਹੀਂ ਖਾਂਦੇ ਸਾਨੂੰ ਤੇ ਗੁਲਾਬ ਜਾਮਨ ਖਾਂਦੇ ਹਾਂ ਮੈਨੂੰ ਪਤਾ ਹੈ ਤੁਹਾਨੂੰ ਜੁੱਤੀਆਂ ਪਸੰਦ ਆ ਤਾਂ ਅੱਜ ਤੁਸੀਂ ਜੁੱਤੀਆਂ ਦੀ ਜਿਹੜੀ ਹੈ ਨਾ ਦੁਕਾਨ ਖੋਲ ਲਈ ਗੰਗਾ ਕਰ ਪੈਂਦੀ ਹੋਣੀਆਂ ਨਾ ਤਾਂ ਵਾਸਤੇ ਤੁਸੀਂ ਦੁਕਾਨ ਖੋਲ ਲਈ ਮੈਂ ਮਰਣਾ ਜੀ ਸ਼ਾਦੀ ਨਹੀਂ ਫਿਰ ਅੰਮਾ ਕੋਈ ਪੈਂਦੀ ਹੋਣੀਆਂ ਅੰਮਾ ਤੇ ਪਿਆਰ ਕਰਦੀ ਅੱਛਾ ਜੀ ਇਹਨਾਂ ਦੀ ਅੰਮਾ ਵਾਵਾ ਆ ਜਿਹੜੀ ਪਿਆਰ ਪਿਆਰ ਚ ਜੁੱਤੀਆਂ ਮਾਰ ਮਾਰ ਕੇ ਦੁਕਾਨ ਵਿੱਚ ਖਲਾਤੀ ਮੈਂ ਤੁਹਾਨੂੰ ਇਹਨਾਂ ਦੱਸਦਾ ਉਹ ਕੋਈ ਫਰੂਟ ਆ ਹਾਂ ਐਸਾ ਇਸ਼ਾਰਾ ਦਿਓ ਨਾ ਤੁਸੀਂ ਚੀਕੂ ਚੈਰੀ ਵਰਗੀ ਤਾਂ ਤੁਹਾਡੀ ਆਪਣੀ ਸ਼ਕਲ ਆ ਵੈਸੇ ਚੀਕੂ ਵਰਗੀ ਐ ਇੰਨੀ ਪਿਆਰੀ ਸ਼ਕਲ ਹੈ ਚੈਰੀ ਨਹੀਂ ਆ ਵੀ ਨਹੀਂ ਹੈ ਆ ਵੀ ਨਹੀਂ ਹੈਗਾ ਤੁਹਾਨੂੰ ਐਸਾ ਨਾਂ ਕਿੰਨੇ ਸਿਖਾਇਆ ਚੈਰੀ ਸਟ੍ਰਾਬੇਰੀ ਐ ਵੀ ਕਿੰਨੇ ਸਿਖਾਇਆ ਇਹ ਉਸਤਾਦਾਂ ਨੇ ਸਿਖਾਇਆ ਸੱਤਵੀਂ ਕਲਾਸ ਆ ਨਾ ਉਹਨਾਂ ਨੇ ਸਿਖਾਇਆ ਮਿਹਨਤ ਆ ਵੈਸੇ ਉਹਨਾਂ ਦੀ ਦੇਖ ਲਓ ਐਨ ਮੁੰਨਾ ਕਿੱਥੇ ਫੜਿਆ ਜੀ ਅਸੀਂ ਨਹੀਂ ਪੜਿਆ ਵੀਰੇ ਆ ਪਿੱਛੇ ਪਿੱਛੇ ਆ ਰਿਹਾ ਪਤਾ ਨਹੀਂ ਕਿੱਥੋਂ ਆ ਰਿਹਾ ਮੈਨੂੰ ਆਪ ਨਹੀਂ ਸਮਝ ਕਿੰਨੇ ਦਾ ਲਿਆ ਜੀ ਅਸੀਂ ਕਿਉਂ ਲੈਣਾ ਸੀ ਜਿਹੜਾ ਫ੍ਰੀ ਚ ਹੀ ਆ ਗਿਆ ਆਹੋ ਇੱਕ ਮਿਲ ਇੱਕ ਲੋ ਨਾਲ ਦੇ ਫ੍ਰੀ ਮਿਲਦਾ ਨਾਲ ਤੂੰ ਵੀ ਹੈ ਯਾ ਅੱਲਾ ਹੈ ਨਾ ਜੀ ਰਹਿ ਤੇ ਦੋ ਨਮੂਨੇ ਇਕੱਠੇ ਹੋ ਗਿਆ ਤੇ ਆਓ ਅਸੀਂ ਮਜ਼ੀਦ ਅੱਗੇ ਜਾਣਨੇ ਆ ਕਿਸੇ ਕੋ ਸਵਾਲ ਦਾ ਜਵਾਬ ਜੀ ਤੇ ਨਾਜ਼ਰੀਨ ਅੱਜ ਦਾ ਸਵਾਲ ਦਾ ਜਵਾਬ ਸਾਰਿਆਂ ਕੋ ਜਾਣਿਆ ਆਇਆ ਕਿਸੇ ਨੂੰ ਵੀ ਸਵਾਲ ਦਾ ਜਵਾਬ ਨਹੀਂ ਆਇਆ ਅੱਜ ਦਾ ਸਵਾਲ ਇਹ ਸੀ ਅਸੀਂ ਕਿਹੜੀ ਚੀਜ਼ ਆ ਜਿਹੜੀ ਕੱਚੀ ਹੋਏ ਤੇ ਮਿੱਠੀ ਹੁੰਦੀ ਹੈ ਤੇ ਪੱਕ ਜਾਏ ਤੇ ਕੌੜੀ ਹੁੰਦੀ ਹੈ ਇਹਦਾ ਜਵਾਬ ਇਹ ਸੀ ਪਾਈਨਐਪਲ ਖੈਰ ਕਿਸੇ ਨੇ ਵੀ ਆਪਣਾ ਦਿਮਾਗ ਯੂਜ਼ ਹੀ ਨਹੀਂ ਕੀਤਾ ਐਂਡ ਦਾ ਸਵਾਲ ਅਸੀਂ ਤੁਹਾਡੇ ਵਾਸਤੇ ਲੈ ਕੇ ਆਂਦੇ ਰਹਾਂਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਡੀਓਜ਼ ਨੂੰ ਲਾਈਕ ਕਰ ਲਓ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਆਪਣੇ ਹੋਸਟ ਨੂੰ ਤੇ ਇਜਾਜ਼ਤ ਅੱਲਾ ਹਾਫਿਜ਼